कुछ लैके गए या नाल कोई तलाशी तो बाद कोई घर दे विचों की 2.5 लाख रुपया से साड़ी दुकान का 1100-1200 तो नहीं दिता है 100 रुपया घट मैं पुत बैटरी तेरी बिक गई पहला उनका पुलिस नाल कोई किसी का कोई किसी तरह विवाद होया भाई कोई कोई गैंगस्टर ना तो ना ही नहीं सी इस गल च 2.5 लाख के करीब जी नकदी सी करे वह भी लेके गए है मुंडा गल करता था तो मम्मी घबरा ना भी कोई चंडीगढ़ लेके जाते मैंने कुछ नहीं कहते बस इन्नी गल हूँ की सोतों पहला पहला तो हो नहीं साढ़े च किसी च रला नहीं इस गल का अज तक पता नहीं अभी तो वेख्या भी नहीं वो कहे जा मूर्ख बंदा ये काफ़ी लंबे समय तो जोड़ा बैंटर बैंटर के इनवैटर का काम करता है मेहनती मुंडा कोई इदा की गल नहीं भी जोड़ा भी ये गैंगस्टर लिंक हो वैसे चलो शक आ उन्होंने आपका शक के आधार पर वो लैके गए ने आपकी जाँच पड़ताल कर लैन जो भी जाँच पड़ताल है सही तरीके हो जाए अज सवेरे करीब 5 बजे बठिंडा दे विच कई थां NI दे नैशनल इन्वेस्टिगेशन एजेंसी NI जिसनों कहा जाता है उसकी रेड वजदी है तो रेड के बठिंडा शहर तो ये घर है जिथे चंसर बस्ती का जिथे अज NI ने रेड मारी है सानू जिहड़ा ये टीम NI दे अपने नाल लै गई है असं उस घर के मौजूद हैं काफ़ी सारे उन्होंने जिहड़े जेम्स नाँ का जिहड़ा जेम्स खोखर नाँ का लड़का है जिसनों NI टीम अपने नाल लैके गई है सवेरे उसके रिश्तेदार भी इतने मौजूद है महल्ले मौजूद है जिन्हों का दावा है कि उन्हें अज तक किसी भी घटना के कोई गैंगस्टर ज कोई अतवाद वाली घटना के हिस्सा नहीं लिया तो परंतु वह भी हैरान है कि सवेरे सवेरे जे 5 बजे आके NI की टीम जी रेड मारती है तो उन्होंने लैके जाती साढ़े नाल परिवार के मैंबर मौजूद है की ना जी ता रिशपाल सिंह रिशपाल जी ता की लगता सी जेम सारा लगता जी टीम सवेरे किन्ने बजे आई सी घर 5 बजे दस दिए जी मामला की सी क्यों छापेमारी हुई है इहदा कोई रिश्तेदारी चुपती गया जिहड़ी 2-3 महीने पहला पुछगिछ की सी ओह किहड़ी टीम ने की पंजाब पुलिस ने की जदों भी NI ने CI ने हाँ जी पैसे किहनूं पाए सीगे कौन सी बंदा उहदा मैं तां चज नाल नाम भी नहीं जाणदा जी इहदे मुंडे दा उहदा डैंस डूनस कहिंदे आ कोई डैंस उहदा नाम जिहदे नूं पैसे पाए सी जिहदे शक दे विच अच्छा ते माता जी तुसीं घरे सीगे उदों जदों सवेरे टीम आई है हाँ जी पाई सी मैं तां हजे अच्छा तो जो आए मुंडा तो बाथरूम च सी तो आके तो उन्होंने पूछा अस बार खोलता सी कि भी चोर से भी जी पुछ दस कर दे आके तो पूछा मेरे मुंडे ने भी कहा कोई नहीं तू कपड़े पा ला घबरा ना सानू भी कहा भी घबराओ ना कोई नहीं अके असं सारा कुछ चाह पानी भी पिया है साढ़े ना बहुत सोने उन्होंने फरोला फरलाली की सारे घर दी की कुछ लैके गए नाल कोई तलाशी तो बाद कोई घर के कुछ 2.5 लाख रुपया से साड़ी दुकान का 1100-1200 तो नहीं दिता है 100 रुपया घट मैं पुत बैटरी तेरी बिक गई एक तो बैटरिया का कम साडा पूरा जेम्स कम की करता इतने घर घर हजे उठे सी आडा कम बैटरिया बैटर सारा कुछ कर दें हाँ जी कोई पहला उनका पुलिस नाल कोई किसी का कोई किसी तरह विवाद होया भाई कोई कोई गैंगस्टर ना साडा तो ना ही नहीं सी इस गल च जिहड़ा होना साडे ते आपां ते पै गई की कुछ दिखाओगे माड़ा जिहा की कुछ तलाशी लई है तुहाडे घर च अच्छा तुसीं देखोगे कि सारे इस घर दे जिवें दस्सिया कि परिवार ने आ सारा जिहड़ी तलाशी है सारा समान आ जिहड़ा पूरी तो पूरी तरह खंडाया पिया है सवेरे जिहड़ी करीब 5 बजे जिहड़ी टीम आई सी इह ते 9 बजे तक गई है 4 घंटे जिहड़ी टीम है रही है ते इस ते दौरान सारा आ तुसीं देखो कि सारी इस टीम दे वल्लों जिहड़ा हैगा कमरे दे अंदर सारा कपड़े रजाइयां जिहड़ा कोई आपां कह सकदे हां कि हरेक चीज़ फरोला फरली की गई है परिवार का दावा है कि 2.5 लाख के करीब जी नकदी सी करे वह भी लेके गए है तो उस तो बाद माता हुण उन्हां नूं नाल लै गए अपने उसनूं जेम्स हाँ जी हाँ जी नाल लै गए अच्छा की कह के गए है नाल लै के ओह सानूं तो कुछ भी नहीं बोल के गए जी मुंडा गल करदा सी तां मम्मी घबरा ना भी कोई चंडीगढ़ लैके जाते मैंने कुछ नहीं कहते बस इन्नी गल हुण कीती सी सोतों पहला पहला फोन ते गल होई है हाँ अपना तुसी गवांडी हो इस दे फौज साहब ते कदे तुहानू लग्गिया कि कदे इस मामले दे विच कदे दा जेम दा किसे मामले च ना आया होवे तुहानू लग्गिया होवे कि इहो जिहियां घटना शामिल रहा होवे जिस दे कारण NI नू छापेमारी करनी पई
ਬਠਿੰਡਾ ਨਿਵਾਸੀਆਂ ਨੂੰ ਔਰ ਪੰਜਾਬ ਪੁਲਿਸ ਨੂੰ ਜਾਂ NI ਦੀ ਟੀਮ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਕਾਫੀ ਲੰਮੇ ਸਮੇਂ ਤੋਂ ਜਿਹੜਾ ਬੈਂਟਰ ਦੇ ਇਨਵੈਟਰ ਦਾ ਕੰਮ ਕਰਦਾ ਹੈ, ਮਿਹਨਤੀ ਮੁੰਡਾ, ਕੋਈ ਇੱਦਾਂ ਦੀ ਗੱਲ ਨਹੀਂ ਵੀ ਜਿਹੜਾ ਵੀ ਇਹਦੇ ਗੈਂਗਸਟਰਾਂ ਨਾਲ ਲਿੰਕ ਹੋਣ, ਅਤੇ ਇਸ ਚੀਜ਼ ਦੀ ਅਸੀਂ ਕਲੱਬ ਵੱਲੋਂ ਜਾਂ ਮੁਹੱਲਾ ਨਿਵਾਸੀਆਂ ਦੇ ਮੋਹਦਵਾਰਾਂ ਦੇ ਨਾਮ 'ਤੇ ਅਸੀਂ ਜ਼ਿੰਮੇਵਾਰੀ ਵੀ ਲੈਂਦੇ ਹਾਂ, ਪਰ ਇੱਦਾਂ ਦੇ ਇਸ ਬੰਦੇ ਦੇ ਕੋਈ ਲਿੰਕ ਨਹੀਂ ਜੀ। ਅਤੇ ਕੰਮਕਾਰ ਵਾਲਾ ਮੁੰਡਾ ਗਾ, ਵੈਸੇ ਚਲੋ ਸ਼ੱਕ ਆ ਉਹਨਾਂ ਨੂੰ, ਆਪਦਾ ਸ਼ੱਕ ਦੇ ਆਧਾਰ 'ਤੇ ਉਹ ਲੈ ਕੇ ਗਏ ਨੇ, ਆਪਦੀ ਜਾਂਚ ਪੜਤਾਲ ਕਰ ਲੈਣ, ਜੋ ਵੀ ਜਾਂਚ ਪੜਤਾਲ ਆ ਸਹੀ ਤਰੀਕੇ ਨਾਲ ਹੋ ਜੇ ਤਾਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਟੇਕ ਨਾ ਹੋਵੇ, ਤਾਂ ਕਿ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਜਾਂ NI ਦੀ ਟੀਮ ਨੂੰ ਵੀ ਬੇਨਤੀ ਕਰਦੇ ਹਾਂ, ਪੰਜਾਬ ਪੁਲਿਸ ਬਠਿੰਡਾ ਨੂੰ ਵੀ ਬੇਨਤੀ ਕਰਦੇ ਹਾਂ ਵੀ ਵਧੀਆ ਤਰੀਕੇ ਨਾਲ ਜਾਂਚ ਪੜਤਾਲ ਹੋ ਕੇ ਜੋ ਸੱਚ ਆ ਉਹ ਬਿਲਕੁਲ ਸਾਹਮਣੇ ਆ ਜੇ। ਧੰਨਵਾਦ ਜੀ। ਤੁਸੀਂ ਕਾਕਾ ਤੁਹਾਡਾ ਕੀ ਲੱਗਦਾ ਸੀਗਾ ਜਿਮ 'ਚ? ਮਾਮਾ ਜੀ ਲੱਗਦੇ ਹਾਂ ਜੀ। ਲੱਗਿਆ ਕਿ ਕਦੇ ਜਿਮ ਦੇ ਨੇ ਤੁਹਾਡੇ ਨਾਲ ਕੋਈ ਗੱਲ ਕੀਤੀ ਹੋਵੇ, ਜਿਵੇਂ ਪੈਸੇ ਵਾਲਾ ਮਾਮਲਾ ਤੁਹਾਡੇ ਕੋਈ ਧਿਆਨ 'ਚ ਹੋਵੇ ਵੀ ਕਿਹਨੂੰ ਪੈਸੇ ਪਾਏ ਸੀ, ਉਹ ਕੌਣ ਸੀ ਬੰਦਾ ਪੈਸੇ? ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਸੀ, ਅਸੀਂ ਸਾਰੇ ਕੰਮ ਉੱਥੇ ਇਕੱਠੇ ਹੀ ਕਰਦੇ ਹਾਂ ਜੀ ਇੱਥੇ, ਅਤੇ ਕੋਈ ਇਹੋ ਜਿਹੀ ਗੱਲ ਨਹੀਂ ਜੀ, ਇਹ ਤਾਂ ਸਗੋਂ ਆਪਦੇ ਕੰਮ 'ਚ ਵਿਅਸਤ ਰਹਿੰਦੇ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕੰਮ 'ਚ ਹੁੰਦੇ ਇੱਥੇ ਹੁੰਦੇ। ਹਾਂਜੀ ਹਾਂਜੀ, ਇੱਥੇ ਕੰਮ ਕਰਦੇ ਅਸੀਂ ਇੱਥੇ, ਅਤੇ ਦੁਕਾਨ ਵੱਡੀ ਦੁਕਾਨ ਪਰਲੀ ਸਾਈਡ ਹੈ ਜੀ ਸਾਡੀ ਉੱਧਰ। ਹਾਂਜੀ। ਅਤੇ ਹੁਣ ਜਦੋਂ ਤੁਸੀਂ ਉਹਨੂੰ ਸਿਵਲ ਲਾਈਨ ਥਾਣੇ ਲੈ ਕੇ ਗਏ ਹੈ ਜਾਂ ਉੱਥੇ ਪੁੱਛਗਿੱਛ ਕੀਤੀ ਹੈ, ਤੁਸੀਂ ਨਾਲ ਪਰਿਵਾਰ ਦਾ ਕੋਈ ਮੈਂਬਰ ਗਿਆ? ਮੈਂ ਗਿਆ ਸੀ, ਅਸੀਂ ਪਿੱਛੇ ਗਏ ਸੀ ਜੀ ਪ੍ਰਧਾਨ ਸਾਹਿਬ 'ਤੇ ਅਸੀਂ ਗਏ ਸੀ ਜੀ, ਅਤੇ ਉੱਥੇ ਉਹਨਾਂ ਨੇ ਕਿਹਾ ਵੀ ਹਾਂ ਵੀ ਅਸੀਂ ਇਹਨਾਂ ਨੂੰ ਚੰਡੀਗੜ੍ਹ ਲੈ ਕੇ ਜਾ ਰਹੇ ਹਾਂ ਬਸ। ਕੋਈ ਇਸ ਤਰ੍ਹਾਂ ਦਾ ਦੱਸੋ ਵੀ ਕਿਸੇ ਕੇਸ ਰਜਿਸਟਰਡ ਕਰਨ ਲੱਗੇ ਹਾਂ ਜਾਂ ਅਸੀਂ ਇਹਨੂੰ ਪੁੱਛਗਿੱਛ ਤੋਂ ਬਾਅਦ ਛੱਡਦੇ ਹਾਂ, ਕੀ ਕਹਿਣਾ ਸੀ? ਉਹ ਕਹਿੰਦੇ ਪੁੱਛਗਿੱਛ ਤੋਂ ਬਾਅਦ ਛੱਡ ਦਾਂਗੇ, ਬਸ ਇੰਨੀ ਗੱਲ ਕਹੀ ਆ ਵੀ ਕੋਈ ਪੁੱਛਗਿੱਛ ਹੀ ਕਰਨੀ ਆ, ਇਸ ਤੋਂ ਇਲਾਵਾ ਹੋਰ ਕੁਛ ਨਹੀਂ, ਬਸ ਇੰਨੀ ਗੱਲ ਹੋਈ ਹੈ ਜੀ। ਅਤੇ ਹੋਰ ਨਹੀਂ ਸਾਡੇ 'ਚ ਕਿਸੇ 'ਚ ਰਲਾ ਨਹੀਂ ਇਸ ਗੱਲ ਦਾ, ਅੱਜ ਤਾਂ ਪਤਾ ਨਹੀਂ ਅੱਜ ਤਾਂ ਵੇਖਿਆ ਵੀ ਨਹੀਂ ਉਹ ਕਿਹੋ ਜਿਹਾ ਮੂਰਖ ਬੰਦਾ, ਪਤਾ ਨਹੀਂ ਇਹਦੀ ਕਿਵੇਂ ਉਹਦੇ ਨਾਲ ਮੁਲਾਕਾਤ ਹੋ ਗਈ, ਕਿਵੇਂ ਕੋਈ ਜਾਂ ਵੀ ਥਾਣੇ ਥੂਣੇ ਜਾਂਦੇ ਰਹੇ ਤਾਂ ਕਰਕੇ ਵੀ ਉੱਥੇ ਹੋ ਗਈ। ਤੁਸੀਂ ਸੁਣਿਆ ਕਿ ਪਰਿਵਾਰ ਦੇ ਨਾਲ ਜਾਂ ਜਿਹੜੇ ਹੋਰ ਮੁਹੱਲੇ ਦੇ ਵੀ ਬੰਦੇ ਇੱਥੇ ਪਹੁੰਚੇ ਹੋਏ ਆ ਜਿਨ੍ਹਾਂ ਨੇ ਦਾਅਵਾ ਕੀਤਾ ਹੈ ਕਿ ਜਿਹੜਾ ਜੇਮਜ਼ ਹੈ ਉਹਦਾ ਅੱਜ ਤੱਕ ਕਿਸੇ ਤਰ੍ਹਾਂ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਰਿਹਾ, ਅਤੇ ਨਾ ਹੀ ਉਹ ਕਿਤੇ ਜਿਹੜੀਆਂ ਗੈਰ ਸਮਾਜੀ ਜਾਂ ਆਪਾਂ ਜਿਵੇਂ ਕਹਿ ਦਿੰਦੇ ਅੱਤਵਾਦਕ ਕੋਈ ਘਟਨਾ ਜਾਂ ਗੈਂਗਸਟਰਾਂ ਦੀਆਂ ਘਟਨਾ ਦੇ ਵਿੱਚ ਸ਼ਾਮਲ ਨਹੀਂ ਰਿਹਾ, ਅਤੇ ਉਹਦੇ ਵੀ ਦੱਸਣਾ ਬਣਦਾ ਹੈ ਕਿ ਜਿਹੜੀ NI ਵੱਲੋਂ ਰੇਡ ਹੈ ਉਹ ਅੱਜ ਇਕੱਲੇ ਜੇਮਜ਼ ਦੇ ਘਰ ਨਹੀਂ ਮਾਰੀ ਗਈ ਬਲਕਿ ਬਠਿੰਡਾ ਜ਼ਿਲ੍ਹੇ ਦੇ ਦੋ ਹੋਰ ਜਿਹੜੇ ਬੰਗੀ ਕਲਾ ਪਿੰਡ ਦੇ ਵਿੱਚ, ਉੱਥੇ ਵੀ ਇੱਕ ਸੰਦੀਪ ਸਿੰਘ ਨਾਂ ਦਾ ਜਿਹੜਾ ਨੌਜਵਾਨ ਹੈ ਉੱਥੇ ਵੀ ਇਹ ਜਿਹੜੀ ਰੇਡ ਮਾਰੀ ਗਈ ਹੈ, ਅਤੇ ਉੱਥੇ ਵੀ ਕਾਫੀ ਘੰਟੇ ਪੁੱਛ ਪੜਤਾਲ ਹੋਈ ਹੈ, ਪਰੰਤੂ ਪਤਾ ਲੱਗਿਆ ਕਿ ਟੀਮ ਉਹਨਾਂ ਨੂੰ ਆਪਣੇ ਨਾਲ ਨਹੀਂ ਲੈ ਗਈ ਜਦੋਂ ਕਿ ਇਕੱਲੇ ਜੇਮਜ਼ ਨੂੰ ਨਾਲ ਲੈ ਕੇ ਗਈ ਸੀਗੀ। ਹੁਣ ਫਿਲਹਾਲ ਜਿਹੜੀ NI ਦੀ ਟੀਮ ਉਹ ਜੇਮਜ਼ ਖੁੱਖਰ ਨੂੰ ਆਪਣੇ ਦੇ ਨਾਲ ਚੰਡੀਗੜ੍ਹ ਲੈ ਗਈ, ਅਤੇ ਹੁਣ ਕੀ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ ਜਾਂ ਉਸਨੂੰ ਪੁੱਛਗਿੱਛ ਤੋਂ ਬਾਅਦ ਰਿਹਾਅ ਕਰਾਇਆ ਜਾਂਦਾ, ਇਸ ਦੇ ਬਾਬਤ ਹਾਲੇ ਤੱਕ ਕਿਸੇ ਵੀ ਕੋਈ ਅਧਿਕਾਰੀ ਨੇ ਖੁਲਾਸਾ ਨਹੀਂ ਕੀਤਾ। ਬਠਿੰਡਾ ਤੋਂ D5 ਚੈਨਲ ਲਈ ਸੁਖਜਿੰਦਰ ਮਾਨ ਦੀ ਰਿਪੋਰਟ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ, ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ, ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ, ਦੱਸਾਂਗੇ ਕੌਣ ਕਰ ਰਿਹਾ ਤੁਹਾਡੇ ਤੇ ਸਬਰ, ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ, ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ, ਖੋਲਾਂਗੇ ਅੰਦਰੂਨੀ ਰਾਜ, ਬਣਾਂਗੇ ਬੁਲੰਦ ਆਵਾਜ਼, ਖੇਡ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ, ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਲ, ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ, ਕੀ ਕਰਦੀ ਹੈ ਸਾਡੀ ਸਰਕਾਰ, ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ, D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ, ਧਰਮ ਧਰੋਹਰ ਸਿਹਤ ਔਰ ਸੰਸਕ੍ਰਿਤੀ ਕੀ ਹੋਗੀ ਬਾਤ, ਅਬ D5 ਚੈਨਲ ਹਿੰਦੀ ਵੀ ਹੋਗਾ ਸਰ, D5 ਚੈਨਲ ਪੰਜਾਬੀ, ਆਪਣੀ ਧਰਤੀ ਆਪਣੇ ਲੋਕ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।